पता लग गया, जोर जोर लगा। इधर भी माउंटेन है और बढ़ना, उधर भी माउंटेन है। लेगेसी ट्रेल कर लगे आज, गेट्स कनेक्ट्स टू बैम्फ, बैम्फ 26 किलोमीटर हैगा। सो टोटल ट्रेल जी हैगी कहना भी 50 जितने हो जानी है। तो पार्किंग जितने ट्रेल्स की मैनू आई रियलाइज कि बहुत बिजी होती है, तो उत्तर पार्किंग तो नहीं मिली। सो हूँ हाईवे तो दूसरी साइड पर आ के पार्किंग पुर्किंग लानी पैन रही। एक बार मैं तुम बस स्टार्टिंग तो पहला एक माउंटेन्स का व्यू विखा लेना। एक बहुत सारे माउंटेन्स आ साइड पे, स्नो स्नो का नाम शांत नहीं रहा। हूँ मैं अवर पास लंघ के ट्रेल हड़े वाल चलिया वा, पार्किंग फुल का सबूत वेख सकते तो जिदा इधर सिर्फ मैं नहीं बहुते लोगों ने इधर शोल्डर ते लाई हुई है पार्किंग। हूँ इतों निकलद्या सार ही जे बैंफ में जाना हो गी हो बंदा तो खब्बे लैके हाईवे चढ़ सकता वा, पर आप सीधे जाना वा सिटी दे विच पूरा नहीं वड़ना। स्टार्टिंग दे विच ही ट्रेल हेड आउंदी आ, तो उत्थों अपन ट्रेल की शुरुआत करनी है। तो कैलगरी में जाना हो अगे जाके बंदा सज्जे रह सकता। अवर पास उतरद्या थोड़ी दूरी में आप सैदल देखते पे आ, ये सारे लैगसी ट्रेल से चलन डे आ। आज जो बो वैली रोड आ जिथे हुण मैं चलन डिया वा ये ट्रेल नाल जुड़ता वा। ट्रेल चढ़न तो बाद वैसे मैं सीधा बैंफ में भी जा सकता वा, पर मैं जितों ट्रेल शुरू होंगी उत्थे जाना वा, तो नाले जो ट्रैवल विजिटर सेंटर हैगा उत्थे जाके मैं क्या एक नंबर कर लें पहलों। इतने जोड़े सारे लोग अपने अगे जा रहे हैं, सारे लोगों ने ट्रेल खत्म कर ली है, तो ट्रेल खत्म करके वापसी कर रहे हैं। आ रहा पॉइंट है इतों आ पेडेस्ट्रियन क्रॉसिंग बन के आप ट्रैवल विजिटर सेंटर जा सकते जो कैनमोर का वा, तो आ रहा लैगसी ट्रेल का साइन। इतों शुरू होती है अपनी जी ट्रेल आ, तो यो ट्रेल ने अपन बैंफ लैके जाना वा। जे ट्रेल के कच्चे पक्के की गल करिए ट्रेल सारी पक्की आ, बैंफ टाउन तक जाते जाद्या ये डेडिकेटेड ट्रेल आ बाइकिंग लिए, तो आपू कोई मेट्रो व्हीकल नहीं लभ सकता इतने, अलाउड भी नहीं है। वैसे जे तुरन फिरन वाले बंद की गल करिए तुरन वाले तो बहुत घट्ट होंगे आ, जे रनिंग कर रहे होने उदा का कोई ना कोई आपको जरूर देख जूगा इतने कि स्टार्टिंग गया। पर इस ग्रेट बहुत मजा आ रहा कह रहा जी, पता लग गया जोर जोर लगा। फिलहाल सब कुछ व्यू आता, हम व्यू बहुत आता हो गया अगे जाके, हम माउंटेन्स आ रहे टाइम के ना होर लग ही रही जाना। हुण अपनी नैशनल पार्क के एंट्री हो गई है, इतों पार्क की हद शुरू हो जाती है। एंट्री सही मैं तो वेख्या काफ़ी कारों को वेट करनी पै रही है बाईसाइकिल से, हाँ इतने शूज निकल आए लॉट ईजी दिस वे, बड़ी आपे ला रही है। एक समय क्या लाइक थोड़ा जहा क्लाइम भी सी, जो तुम फस्ट टाइम बाइक करन डे फिर थोड़ा जी औखी होगी, पर अदरवाइज थोड़ा जहा जोर मार लो तो निकल सकता वा, पर मैं लगता भी किसी लिए चैलेंजिंग भी हो सकता, डिपेंड्स कि क्या डिपेंड करता वा कि लैवल पर। सो तुम कट भी सकते हो, हेल्प लेनी पै सकती, हेल्प में मतलब कि तुर के भी आ सकते हो।
ਧੁੱਪ ਸੀ ਹੁਣ ਕਿੱਦਾਂ ਹਨੇਰਾ ਹੋ ਚੁੱਕਾ ਹੋਇਆ ਵਾ ਕਿੱਦਾਂ ਮਤਲਬ ਹਨੇਰਾ ਹੋਣ ਚਲੇ ਬੱਦਲ ਹੋ ਚੁੱਕੇ ਹੋਏ ਆ ਅਤੇ ਐਂ ਲੱਗਦਾ ਕਿੱਦਾਂ ਮੀਂਹ ਪੈਣ ਵਾਲਾ ਹੁੰਦਾ ਥੋੜ੍ਹਾ ਜਿਹਾ ਸਰਪ੍ਰਾਈਜ਼ ਤੁਹਾਨੂੰ ਦਿੰਦਾ ਹੀ ਹੈਗਾ ਵੈਦਰ ਇੱਥੇ ਮਾਊਂਟੇਨਸ ਵਿੱਚ ਆਏ ਹਾਂ ਬੜੀ ਯੂ ਐਕਸਪੈਕਟ ਹੋਏ ਸੋ ਦੇਖੋ ਕਿ ਉਹ ਅੱਗੇ ਆ ਇੱਥੇ ਹੁਣ ਹਨੇਰਾ ਉਹ ਅੱਗੇ ਧੁੱਪ ਦਿਖ ਰਹੀ ਹੈ ਰਿਕਾਰਡਿੰਗ ਕਰਦਿਆਂ ਕਰਦਾ ਹੀ ਹੁਣ ਸਾਰੀ ਧੁੱਪ ਨਿਕਲ ਆਈ ਗੱਲ ਦਾ ਪਤਾ ਕਿ ਜਿਹੜੀ ਬੈਂਫ ਨੈਸ਼ਨਲ ਪਾਰਕ ਆ ਉਹ ਕੈਨੇਡਾ ਦੀ ਪਹਿਲੀ ਨੈਸ਼ਨਲ ਪਾਰਕ ਸੀ ਇਹਦੀ ਸਥਾਪਨਾ 1985 ਦੇ ਵਿੱਚ ਹੋਈ ਸੀ ਅਤੇ ਤਕਰੀਬਨ ਇਹਦੇ ਕੋਲ 6500 ਸਕੁਏਅਰ ਕਿਲੋਮੀਟਰ ਤੋਂ ਵੱਧ ਏਰੀਆ ਵਾ ਜਿਹੜਾ ਨੈਸ਼ਨਲ ਪਾਰਕ ਵਿੱਚ ਦੇ ਆਉਂਦਾ 10 ਕਿਲੋਮੀਟਰ ਬਾਅਦ ਇੱਕ ਪਿਕਨਿਕ ਏਰੀਆ ਹੈਗਾ ਵਾ ਉੱਥੇ ਇੱਦਾਂ ਦਾ ਵਿਊ ਆਉਂਦਾ ਸਾਰੇ ਮਾਊਂਟੇਨ ਦਿਖਦੇ ਹੈਗੇ ਬਹੁਤ ਵਧੀਆ ਵਿਊ ਹੈਗਾ ਵੈਸੇ ਤਾਂ ਜਿੱਥੇ ਫੋਟੋਆਂ ਖਿੱਚੀਆਂ ਵਾ ਉਹੀ ਵੈਲੀ ਵਿਊ ਹੁਣ ਅੱਗੇ ਆਉਣਾ ਵਾ ਕੈਸਕੇਡ ਪੁਆਇੰਟ ਉੱਥੇ ਜਾ ਕੇ ਰੁਕਾਂਗੇ ਸਾਹਮਣੇ ਦੇਖੋ ਉੱਧਰ ਵੀ ਮਾਊਂਟੇਨ ਇੱਧਰ ਵੀ ਮਾਊਂਟੇਨ ਉਹ ਮੁੜਨਾ ਉੱਧਰ ਵੀ ਮਾਊਂਟੇਨ ਨਹੀਂ ਉੱਧਰ ਵੀ ਮਾਊਂਟੇਨ ਹੁਣ ਆਪਣਾ ਕਾਫਲਾ ਕੈਸਕੇਡ ਪਾਉਣ ਵੱਲ ਵੱਧਦਾ ਪਿਆ ਵਾ ਜਦੋਂ ਕੈਸਕੇਡ ਪਾਉਣ ਲੱਗ ਗਿਆ ਹੋਣ ਲੱਗਦੇ ਆ ਆਪਾਂ ਨੂੰ ਇੱਦਾਂ ਦੀ ਇਹ ਕ੍ਰੀਕ ਵੀ ਦਿਖ ਜਾਂਦੀ ਆ ਜਿਹੜੀ ਕਿ ਕੈਸਕੇਡ ਪਾਉਣ ਤੋਂ ਨਿਕਲ ਕੇ ਆਉਣ ਡਈ ਆ ਪੋਲਚੇ ਦੇ ਥੱਲਿਓਂ ਕਿ ਆਪਾਂ ਜਾਣਾ ਵਾ ਕੈਸਕੇਡ ਪਾਉਣ ਨੂੰ ਅਤੇ ਨਾਲ ਨਾਲ ਇੱਦਾਂ ਨਿੱਕੀ ਨਿੱਕੀ ਜਿਹੀ ਜਿਹੜੀ ਨਦੀ ਜੀ ਕਹਿ ਲਓ ਜਾਂ ਪਨਾਲਾ ਕਹਿ ਲਓ ਇਹ ਨਾਲ ਜਾਂਦਾ ਜਾਣਾ ਵਾ ਅਤੇ ਜਦੋਂ ਜਿੱਥੇ ਜਾ ਕੇ ਮੁੱਕ ਜਾਂਦਾ ਵਾ ਉੱਥੇ ਜਾ ਕੇ ਕੈਸਕੇਡ ਪਾਉਂਟਸ ਆ ਜਾਂਦੇ ਆ ਹੁਣ ਵੇਖਦੇ ਹਾਂ ਉੱਧਰ ਨੂੰ ਜਾਣਾ ਆਪਾਂ ਕੈਸਕੇਡ ਪਾਉਂਟਸ ਕਾਫੀ ਲੋਕ ਆਏ ਲੱਗਦੇ ਆ ਮੈਨੂੰ ਨਹੀਂ ਪਤਾ ਕਿ ਇੱਥੇ ਪਾਰਕਿੰਗ ਸਪੋਟ ਹੈਗੀ ਆ ਜਾਂ ਨਹੀਂ ਹੈਗੀ ਜਿਹੜਾ ਮਗਰ ਆਪਾਂ ਪੁਰਾਣਾ ਵਿਊ ਵੇਖਿਆ ਸੀ ਉਹਦੇ ਮਗਰ ਕੈਸਕੇਡ ਮਾਊਂਟੇਨ ਸੀ ਜੇ ਕਿਸੇ ਕੋਲ ਟਾਈਮ ਹੋਵੇ ਤਾਂ ਉਹ ਕੈਸਕੇਡ ਮਾਊਂਟੇਨ 'ਤੇ ਹਾਈਕ ਵੀ ਕਰਕੇ ਆ ਸਕਦਾ ਵਾ ਵੈਸੇ 20 ਕਿਲੋਮੀਟਰ ਦੀ ਹੈਗੀ ਆ 9-10 ਘੰਟੇ ਲੱਗਦੇ ਆ ਪਰ ਅੱਜ ਲਈ ਮੈਂ ਤਾਂ ਸਿਰਫ ਬਾਈਕਿੰਗ ਕਰਨ ਆਇਆ ਇੱਥੇ ਵਿਊ ਬਹੁਤ ਵਧੀਆ ਦਿਖਦਾ ਉੱਥੋਂ ਵੇਖਿਆ ਹੋਣਾ ਤੁਸੀਂ ਜਿੱਦਾਂ ਪਿੱਛੇ ਸਾਰਾ ਮਾਊਂਟੇਨ ਲੱਗ ਕੇ ਸਾਹਮਣੇ ਪਹੁੰਚੇ ਮੈਂ ਸੋਚਿਆ ਹੋਣਾ ਪਾਰਕ ਦਾ ਗੇੜਾ ਗੂੜਾ ਕੱਢਦੇ ਹਾਂ ਗੇੜੇ ਦੇ ਨਾਲ ਨਾਲ ਮੈਂ ਵੈਸੇ ਵਾਟਰ ਦਾ ਸੋਰਸ ਵੀ ਲੱਭਣ ਡਿਆ ਮੈਂ ਕੋਈ ਨਾ ਕੋਈ ਵਾਟਰ ਟੈਪ ਲੱਭ ਜੇ ਅਤੇ ਪਾਣੀ ਦੀਆਂ ਬੋਤਲਾਂ ਭਰ ਲਾਂ ਬੈਂਫ ਜਾਣ ਤੋਂ ਪਹਿਲਾਂ ਸੌਖਾ ਹੋ ਜੂਗਾ ਪਰ ਹਾਲੇ ਤੱਕ ਮੈਨੂੰ ਦਿਖੀ ਨਹੀਂ ਕੋਈ ਵੀ ਬੋਤਲ ਖੇਨਾ ਟੈਪ ਵਾਟਰ ਟੈਪ ਦਿਖੀ ਨਹੀਂ ਕੋਈ ਵੀ ਜੇ ਆਪਾਂ ਇਹ ਕੈਸਕੇਡ ਪਾਉਂਟਸ ਵਾਲੀ ਜਗ੍ਹਾ ਦੀ ਗੱਲ ਕਰੀਏ ਤਾਂ ਇਹ ਹਾਈਵੇ 'ਤੇ ਬਿਲਕੁਲ ਨਾਲ ਬੈਂਫ ਤੋਂ ਪਹਿਲਾਂ ਆਉਂਦੀ ਆ ਐਗਜ਼ਿਟ ਲੈਂਦੇ ਸਾਰ ਹੀ ਬੰਦਾ ਇੱਥੇ ਪਹੁੰਚ ਜਾਂਦਾ ਵਧੀਆ ਜਗ੍ਹਾ ਵਾ ਫੈਮਲੀ ਪਿਕਨਿਕ ਸਪੋਟ ਲਈ ਫੈਮਲੀ ਦੇ ਨਾਲ ਆ ਕੇ ਬੰਦਾ ਇੱਥੇ ਸਾਰਾ ਦਿਨ ਕੱਢ ਸਕਦਾ ਵਾ ਕਰਨ ਨੂੰ ਇੱਥੇ ਪੈਡਲ ਬੋਰਡਿੰਗ ਆ ਸਵਿਮਿੰਗ ਕਰ ਸਕਦਾ ਵਾ ਕਾਇਕਿੰਗ ਕਰ ਸਕਦਾ ਵਾ ਲੁਕਣ ਮਿੱਚੀ ਖੇਡ ਸਕਦਾ ਵਾ ਜੇ ਸਵਿਮਿੰਗ ਦੀ ਗੱਲ ਕਰੀਏ ਤਾਂ ਸਵਿਮਿੰਗ ਲਈ ਕੰਮ ਥੋੜ੍ਹਾ ਜਿਹਾ ਢਿੱਲਾ ਹੀ ਆ ਪਾਣੀ ਬਹੁਤ ਠੰਡਾ ਹੁੰਦਾ ਵਾ ਜਾਂ ਸਵਿਮ ਸੂਟ ਪਾ ਕੇ ਸਵਿਮਿੰਗ ਕਰ ਲਓ ਫਿਰ ਉਹਦਾ ਸਵਾਦ ਜਿਹਾ ਨਹੀਂ ਆਉਣਾ
ਤਰਨ ਤੁਰਨ ਦਾ ਕੰਮ ਢਿੱਲਾ ਹੀ ਆ, ਫਿਰ ਉਹ ਚੁੱਭੀ ਮਾਰਨ ਵਾਲਾ ਕੰਮ ਹੀ ਆ, ਚੁੱਭੀ ਮਾਰ ਕੇ ਬੰਦਾ ਬਾਹਰ ਨਿਕਲ ਆਵੇ। ਆਹ ਹਾਈਵੇ ਦੇ ਥੱਲੇ ਉਹ ਲੰਘ ਰਹੇ ਆ, ਵੱਖਰੀ ਜਿਹੀ ਫੀਲਿੰਗ ਆਉਂਦੀ ਆ। ਇੱਥੇ ਇੱਕ ਦੋ ਫੋਟੋਆਂ ਖਿਚਾ ਕੇ ਤਾਂ ਆਪਾਂ ਅੱਗੇ ਨੂੰ ਤੁਰ ਪੈਂਦੇ ਹਾਂ। ਇਹ ਉਹੀ ਕੈਸਕੇਟ ਮਾਊਂਟਨ ਆ ਜਿਹੜਾ ਆਪਾਂ ਕੈਸਕੇਟ ਪਾਉਣ ਦੇ ਵਿੱਚ ਦੇਖ ਨਹੀਂ ਰਹੇ ਹਾਂ, ਜਿੱਥੇ ਮੈਂ ਫੋਟੋ ਖਿਚਾਈਆਂ ਸੀ। ਆਹ ਬਾਹਰੋਂ ਟ੍ਰੇਲ ਤੋਂ ਕਿੱਡਾ ਪਿਆਰਾ ਦਿਖਦਾ ਵਾ। ਕੈਸਕੇਟ ਪਾਉਂਟ 'ਤੇ ਰੁਕੇ ਸੀ, ਉੱਥੇ ਚੈੱਕਆਊਟ ਕੀਤਾ। ਹੁਣ ਬੈਂਫ 3.4 ਕਿਲੋਮੀਟਰ ਆ ਇੱਥੋਂ ਕੈਸਕੇਟ ਪਾਉਂਟ ਤੋਂ, ਸੋ ਵੀ ਕਰਦੇ ਹਾਂ ਕਿ ਜਲਦੀ ਪਹੁੰਚ ਜਾਣਾ ਉੱਥੇ, ਫਿਰ ਰਾਸ਼ਨ ਪਾਣੀ ਛੱਕਦੇ ਹਾਂ, ਘਰ ਵਾਪਸੀ ਹੋਰ ਕੀ ਹੈ, ਉੱਥੇ ਰਿਲੈਕਸ ਕਰਾਂਗੇ, ਐਕਸਪਲੋਰ ਦਾ ਛਾਂ। ਹੁਣ ਜਦੋਂ ਬੈਂਫ 'ਤੇ ਲਾਗੇ ਲਾਗੇ ਜਾਈ ਜਾਂਦੇ ਹਾਂ ਅਤੇ ਥੋੜ੍ਹਾ ਜਿਹਾ ਟ੍ਰੇਲ ਜਿਹੜੀ ਨਾ ਫੋਰੈਸਟਰੀ 'ਚ ਹੀ ਹੋ ਗਈ ਆ, ਜਿੱਦਾਂ ਦਰਖਤ ਬਥੇਰੇ ਬਹੁਤ ਲਾਗੇ ਆਈ ਜਾਂਦੇ ਆ, ਅਤੇ ਇਹਨਾਂ ਵਿੱਚੋਂ ਲੰਘ ਕੇ ਜਾਂਦੇ। ਪਹਿਲਾਂ ਵੀ ਜਾ ਰਹੇ ਸੀ ਹਾਈਵੇ ਦੇ ਨਾਲ ਨਾਲ, ਪਰ ਹੁਣ ਥੋੜ੍ਹੀ ਜਿਹੀ ਵੱਖਰੀ ਫੀਲਿੰਗ ਜਿਹੀ ਆਉਣ ਡਈ ਆ। ਆ ਟਾਊਨ 'ਤੇ ਆਉਣ ਤੋਂ ਪਹਿਲਾਂ ਇੱਕ ਦੋ ਰਿਜ਼ੋਰਟ ਆਉਂਦੇ ਆ ਖੱਬੇ ਹੱਥ, ਕਾਫੀ ਲੋਕ ਇੱਥੇ ਰੁਕ ਜਾਂਦੇ ਆ ਜਿਹੜੇ ਲੰਬੇ ਟ੍ਰਿਪ ਲਈ ਆਏ ਹੁੰਦੇ, ਜਾਂ ਉੱਦਾਂ ਵੀ ਇੱਕ ਦੋ ਦਿਨ ਹੀ ਰੁਕੇ ਹੁੰਦੇ ਆ। ਆ ਰਿਹਾ ਮੈਂ ਕੁਛ ਕਲਿਪਸ ਜਿਹੜੀਆਂ ਮੈਂ ਜਦੋਂ ਬਾਈਕਿੰਗ ਕਰ ਦਿੱਤੀਆਂ। ਹਾਈਵੇ ਦੇ ਨਾਲ ਚੱਲਣ ਦਾ ਮਜ਼ਾ ਹੀ ਅਲੱਗ ਆ। ਹੁਣ ਆ ਰਿਹਾ ਬੈਂਫ ਦਾ ਸਾਈਨ, ਵੈਲਕਮ ਟੂ ਬੈਂਫ ਦਾ ਸਾਈਨ। ਮਤਲਬ ਹੁਣ ਬੈਂਫ ਆਪਾਂ ਦੀ ਹੱਦ ਵਿੱਚ ਆ ਚੁੱਕੇ ਹੋਏ ਹਾਂ, ਅਤੇ ਕੁਛ ਹੀ ਪਲਾਂ ਦੇ ਵਿੱਚ ਆਪਾਂ ਟਾਊਨ ਦੇ ਵਿੱਚ ਐਂਟਰ ਕਰ ਜਾਣਾ। ਜਦੋਂ ਆਪਾਂ ਟਾਊਨ ਦੇ ਵਿੱਚ ਐਂਟਰ ਹੁੰਦੇ ਹਾਂ ਅਤੇ ਸਭ ਤੋਂ ਪਹਿਲਾਂ ਜਿੱਦਾਂ ਰੈਜੀਡੈਂਸ਼ਲ ਏਰੀਆ ਆਉਂਦਾ ਵਾ, ਉੱਥੇ ਜਿੱਦਾਂ ਆਮ ਘਰ ਰਹਿੰਦੇ ਆ, ਥੋੜ੍ਹਾ ਜਿਹਾ ਅੱਗੇ ਜਾਈ ਜਾਈਦਾ ਵਾ ਅਤੇ ਹੋਟਲ ਵਗੈਰਾ ਆਉਣੇ ਸ਼ੁਰੂ ਹੋ ਜਾਂਦੇ ਆ, ਅਤੇ ਫਿਰ ਅੱਗੇ ਜਾ ਕੇ ਜਿਹੜਾ ਬਿਜ਼ੀ ਏਰੀਆ ਹੈਗਾ ਵਾ ਜਿੱਥੇ ਕਾਫੀ ਰੈਸਟੋਰੈਂਟਸ ਹੈਗੇ ਆ, ਉੱਥੇ ਪਹੁੰਚ ਜਾਂਦੇ ਹਾਂ। ਆਪਾਂ ਉੱਥੇ ਵੀ ਜਾਵਾਂਗੇ ਹੌਲੀ ਹੌਲੀ। ਜੇ ਆਪਾਂ ਬੈਂਫ ਟਾਊਨ ਦੀ ਗੱਲ ਕੀਤੀ ਜਾਵੇ ਤਾਂ ਇਹ ਪਹਿਲੀ ਆ ਜਿਹੜੀ ਕੈਨੇਡਾ ਨੈਸ਼ਨਲ ਪਾਰਕ ਦੇ ਵਿੱਚ ਮਿਊਨਿਸਪੈਲਿਟੀ ਬਣੀ ਸੀ 1990 ਦੇ ਵਿੱਚ। ਇਹ ਜਿਹੜਾ ਟਾਊਨ ਆ ਮਿਊਨਿਸਪੈਲਿਟੀ ਦੀ ਕੀ ਕਹਿੰਦੇ ਨਾ ਕਿ ਧਾਰਨਾ 'ਚ ਆ ਗਿਆ। ਅਤੇ ਏਰੀਆ ਜੇ ਕੋਲ ਗੱਲ ਕੀਤਾ ਜਾਵੇ ਟਾਊਨ ਕੋਲ ਬਹੁਤਾ ਜ਼ਿਆਦਾ ਨਹੀਂ ਹੈਗਾ ਵੈਸੇ, ਮਸਾਂ 4 ਸਕੁਅਰ ਕਿਲੋਮੀਟਰ ਦਾ ਏਰੀਆ ਵਾ ਜਿਹੜਾ ਟਾਊਨ ਕੋਲ ਆਉਂਦਾ ਵਾ, ਅਤੇ ਬਾਕੀ ਸਾਰਾ ਏਰੀਆ ਵਾ ਜਿਹੜਾ ਇਹਦੇ ਬਾਹਰ ਉਹ ਨੈਸ਼ਨਲ ਪਾਰਕ ਦੇ ਵਿੱਚ ਹੀ ਆਉਂਦਾ ਵਾ। ਪਾਪੂਲੇਸ਼ਨ ਇਹਦੀ ਟਾਊਨ ਦੀ ਪਿਛਲੇ ਸੈਂਸ ਦੇ ਹਿਸਾਬ ਨਾਲ 8,000 ਦੱਸਦੇ ਆ, 8,000 ਤੁਹਾਨੂੰ ਪਤਾ ਕੁਛ ਵੀ ਨਹੀਂ ਹੁੰਦੇ, ਅਤੇ ਕਾਫੀ ਬਹੁਤ ਛੋਟਾ ਟਾਊਨ ਆ। ਇੱਥੇ ਸਾਲ ਦੇ ਵਿੱਚ ਤਕਰੀਬਨ 4 ਮਿਲੀਅਨ ਮਤਲਬ ਕਿ 40 ਲੱਖ ਲੋਕ ਆਉਂਦੇ ਆ, ਉਹਦੇ ਤਕਰੀਬਨ ਸਾਰੇ ਲੋਕ ਟਾਊਨ ਦੇ ਵਿੱਚ ਇੱਕ ਵਾਰੀ ਗੇੜਾ ਮਾਰ ਕੇ ਜਾਂਦੇ ਆ। ਹੋਟਲ ਆ ਜਿਹੜੇ ਇੱਥੇ ਆ, ਕਿਉਂਕਿ ਛੋਟਾ ਟਾਊਨ ਹੋਣ ਕਰਕੇ ਕਪੈਸਿਟੀ ਥੋੜ੍ਹੀ ਬੋਲੀ ਚਾਲੀ ਨਹੀਂ ਹੈਗੀ, ਤਾਂ ਕਰਕੇ ਆਪਾਂ ਨੂੰ ਤਕਰੀਬਨ ਵੇਖਣ ਨੂੰ ਮਿਲਦਾ ਵਾ ਕਿ ਉਹ ਬੈਂਫਸ ਦੇ ਵਿੱਚ ਹੋਟਲ ਅਵੇਲੇਬਲ ਨਹੀਂ ਹੈਗਾ, ਨਹੀਂ ਹੈਗਾ, ਕਿਉਂਕਿ ਆਖਿਰਕਾਰ ਇੱਥੇ ਜਗ੍ਹਾ ਵੀ ਘੱਟ ਵਾ ਅਤੇ ਹੋਟਲ ਵੀ ਲਿਮਿਟਿਡ ਆ, ਅਤੇ ਤਾਂ ਕਰਕੇ ਹੋ ਜਾਂਦਾ ਵਾ, ਤਾਂ ਕਰਕੇ ਕੋਈ ਵੀ ਬੁਕਿੰਗ ਵਗੈਰਾ ਹੁੰਦੀ ਆ ਟਾਈਮ ਸਿਰ ਕਰ ਲੈਣੀ ਹੈ ਤਾਂ ਚੰਗੇ ਰਹਿੰਦਾ ਬੰਦਾ ਇੱਥੇ। ਬਾਕੀ ਹੁਣ ਆਪਾਂ ਅੱਗੇ ਜਾਈ ਜਾਂਦੇ ਹੌਲੀ ਹੌਲੀ, ਤਾਂ ਅੱਗੇ ਜਾ ਕੇ ਆਪਾਂ ਜਿਹੜਾ ਬਿਜ਼ੀ ਏਰੀਆ ਉੱਥੇ ਜਾ ਕੇ ਵੇਖਦੇ ਹਾਂ। ਆ ਰਿਹਾ ਉਹ ਏਰੀਆ ਜਿਹਦੀ ਮੈਂ ਗੱਲ ਕਰਨ ਡਿਆ ਜਿਹੜਾ ਵਾਹਵਾ ਬਿਜ਼ੀ ਹੁੰਦਾ ਵਾ। ਇੱਥੇ ਕਾਫੀ ਲੋਕ ਆਉਂਦੇ ਆ, ਇੱਥੇ ਆਣ ਕੇ ਰੈਸਟੋਰੈਂਟ ਚੈੱਕਆਊਟ ਕਰਦੇ ਆ, ਜਾਂ ਉੱਦਾਂ ਟਾਊਨ ਵੀ ਘੁੰਮਣ ਫਿਰਨ ਲਈ ਵੀ ਬਹੁਤ ਵਧੀਆ ਹੈਗਾ ਵਾ। ਤੁਸੀਂ ਵੇਖ ਸਕਦੇ ਕਿ ਸਾਰੇ ਬੰਨੇ ਪਾਰਕਿੰਗ ਇੱਥੇ ਹੈਗੀ ਨਹੀਂ ਹੈ, ਕਿਉਂਕਿ ਇੱਥੇ ਗੱਡੀਆਂ ਆਉਣੀਆਂ ਹੀ ਅਲਾਊਡ ਨਹੀਂ ਹੈਗੀਆਂ, ਟਾਊਨ ਲਈ ਸਿਰਫ ਇੱਥੇ ਪੈਡੈਸਟ੍ਰੀਅਨ ਟ੍ਰੈਫਿਕ ਹੀ ਅਲਾਊਡ ਹੈਗੀ ਆ, ਤਾਂ ਕਰਕੇ ਸਾਰੇ ਲੋਕ ਆਪਾਂ ਨੂੰ ਤੁਰਦੇ ਫਿਰਦੇ ਮਿਲਣ ਡਏ ਆ। ਹੁਣ ਮੈਂ ਵੀ ਇੱਥੇ ਥੋੜ੍ਹਾ ਚਿਰ ਗੇੜੀ ਗੂੜੀ ਕੱਢਦਾ ਵਾਂ, ਟਾਊਨ ਨੂੰ ਵੇਖਦਾ ਵਾਂ। ਆਹ ਜਿਹੜੀ ਇੰਨਾ ਸਜਾਇਆ ਹੋਇਆ ਵਾ, ਇਹ ਵੀ ਵੇਖਣ ਦੇ ਵਿੱਚ ਕਾਫੀ ਵਧੀਆ ਲੱਗਦਾ ਵਾ, ਅਤੇ ਗੇੜੀ ਛੋਟੀ ਜਿਹੀ ਮਾਰ ਕੇ ਅਤੇ ਖਾਣ ਵਾਲੀ ਜਗ੍ਹਾ ਲੱਭਦੇ ਹਾਂ। ਤਕਰੀਬਨ ਸਾਰੇ ਰੈਸਟੋਰੈਂਟ ਇਸ ਟਾਈਮ ਬਿਜ਼ੀ ਹੋਣੇ ਸ਼ੁਰੂ ਹੋ ਜਾਂਦੇ ਆ ਲੰਚ ਟਾਈਮ ਲਈ। Thank you.
ਕਾਫੀ ਇੱਕ ਦੋ ਬੰਦੇ ਵੇਖਣ ਤੋਂ ਬਾਅਦ ਅਵੇਲੇਬਿਲਟੀ ਚੈੱਕ ਕਰਨ ਤੋਂ ਬਾਅਦ ਇੱਕ ਰੈਸਟੋਰੈਂਟ ਲੱਭਾ ਵਾ ਬਰਗਰ ਪਲੇਸ, ਉੱਥੇ ਜਾ ਕੇ ਬਰਗਰ ਬੁਰਗਰ ਖਾਂਦੇ ਹਾਂ ਅਤੇ ਆਪਣੇ ਆਪ ਨੂੰ ਇੱਕ ਵਾਰੀ ਐਨਰਜੀ ਜੀ ਦਿੰਦੇ ਹਾਂ ਅਤੇ ਫਿਰ ਅੱਗੇ ਵੱਲ ਨੂੰ ਜਾਂਦੇ ਹਾਂ। ਹੁਣ ਅੱਗੇ ਵਾਲਾ ਸਫ਼ਰ ਅਤੇ ਜਿਹੜਾ ਆਪਾਂ ਵਰਮਿਲੀਅਨ ਲੇਕ ਜਾਣਾ ਹੈਗਾ ਵਾ ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ।